दो साल हो गए सी बेटी ब्याही नू, ते बहुत तंग परेशान करदे सी। सस सी जिहड़ी बहुत ही ज्यादा तंग करदी सी, मुंडा घट तंग करदा सी। रूमी मेरी भैन सी, पहलां तां सानूं फोन करिया वी एमरजेंसी इत्थे आ जाओ, बाद च सानूं कहिंदे वी अटैक होया। जदों इत्थे आ के देखिया ਤਾਂ ਮਤਲਬ ਕਿਹਾ ਹੁਣ ਹਸਪੀਟਲ 'ਚ ਦੇਖਿਆ ਹੀ ਹੈ ਜੀ, ਆਹ ਦੇ ਕੇ ਮਰੀ ਆ। ਹਾਏ ਹਾਏ ਪਾਲਾ ਜਿਹੜਾ ਪਾਲਾ ਵਜੋਲਾ ਚੋਲੀ ਪਾ ਕੇ ਆਏ ਅਸੀਂ। ਹਾਏ ਆਪਦੇ ਘਰੇ ਕਿਵੇਂ ਸੌਂ ਅਸੀਂ ਇਹਨਾਂ ਨੂੰ ਜਮਾਂ ਆਣ ਦੇ ਨਹੀਂ, ਸਾਡੀ ਕੋਈ ਰਿਸ਼ਤੇਦਾਰੀ ਨਹੀਂ ਇੱਧਰ, ਪਰ ਮੇਰੀ ਬੇਟੀ ਪੈਸਿਆਂ ਦੀ ਮੰਗ ਕਰਦੀ ਸੀ। ਪਹਿਲਾਂ ਮੈਥੋਂ 1 ਲੱਖ ਰੁਪਈਆ ਮੰਗਿਆ, ਹੁਣ ਮੈਥੋਂ 3 ਲੱਖ ਰੁਪਈਆ ਮੰਗ ਰਹੇ ਸੀ ਕਿ ਤੁਹਾਡੀ ਬੇਟੀ ਨੂੰ 3.5 ਲੱਖ ਮੈਂ ਕਰੇ। ਅੱਜ ਵੀ ਗਿਣ ਸਕਦੇ ਹੋ, ਤਿਆਰ ਬੈਠਾ ਅੱਜ ਇਹ ਵੀ ਮੁੰਡਾ ਪਾ ਕੇ ਲਿਆ ਵੈਸੇ। ਖਰੇ ਸੁਬਾ ਦਾ ਕਲੇਸ਼ ਸੀਗਾ, ਇਹਨੇ ਦਿਓਰ ਨੇ ਵੀ ਫੋਨ ਕੀਤਾ ਸਾਨੂੰ, ਸਰਕਾਰ ਨੂੰ ਪਤਾ ਸੀ ਜਾਂ ਨਾ ਪਤਾ ਸੀ ਵੀ ਸੁਬਾ ਦਾ ਅੱਜ ਕਲੇਸ਼ ਸੀਗਾ। ਖਰੇ ਕਲੇਸ਼ 2 ਸਾਲਾਂ ਦਾ ਚੱਲਿਆ ਰਿਹਾ, ਐਂ ਚੱਲਿਆ ਰਿਹਾ, ਤੇ ਸਾਸ ਬਹੁਤ ਜ਼ਿਆਦਾ ਤੰਗ ਕਰਦੀ ਹੈ। ਮਗਰ ਇਹੀ ਕਾਰਨ ਹੈ ਜੀ, ਬਾਹਾਂ ਦੇ ਕੇ ਮਾਰੀ ਆ ਜੀ ਇਹਨਾਂ ਨੇ, ਗਲ ਤੇ ਨਿਸ਼ਾਨ ਦੇਖ ਲਓ ਬੇਟੀ ਦੇ ਜਾ ਕੇ, ਤੇ ਪੈਸਿਆਂ ਦੀ ਮੰਗ ਕਰਦੀ ਸੀ ਉਹ। ਇੱਕ ਵਾਰ ਵੀ ਕੁੜੀ ਨੂੰ ਇੱਥੇ ਛੱਡ ਕੇ, ਪਹਿਲਾਂ ਤਾਂ ਮੇਰੇ ਮੂਹਰੇ ਝੋਲੀਆਂ ਕਰਦਾ, ਕਹਿੰਦਾ ਮੇਰੀ ਧੀ ਆ ਝੋਲੀ 'ਚ ਪਾ ਦੇ। ਗੁਰਮੇਲ ਸਿੰਘ ਤਪਾ ਮੰਡੀ ਦਾ ਰਹਿਣ ਵਾਲਾ ਹਾਂ ਜੀ। ਮੇਰੀ ਬੇਟੀ ਰਜਿੰਦਰ ਕੌਰ ਰੂਮੀ ਜੀਰਾ ਸ਼ਹਿਰ ਵਿੱਚ ਵਿਆਹੀ ਹੋਈ ਸੀ, ਬਲਕਾਰ ਸਿੰਘ ਸਨ ਆਫ ਪਰਮਜੀਤ ਸਿੰਘ, ਅਤੇ 2 ਸਾਲ ਹੋ ਗਏ ਸੀ ਬੇਟੀ ਵਿਆਹੀ ਨੂੰ, ਅਤੇ ਬਹੁਤ ਤੰਗ ਪਰੇਸ਼ਾਨ ਕਰਦੇ ਸੀ। ਸੱਸ ਸੀ ਜਿਹੜੀ ਬਹੁਤ ਹੀ ਜ਼ਿਆਦਾ ਤੰਗ ਕਰਦੀ ਸੀ, ਮੁੰਡਾ ਘੱਟ ਤੰਗ ਕਰਦਾ ਸੀ, ਅਤੇ ਦਿਓਰ ਅਤੇ ਸਹੁਰਾ ਵੀ ਤੰਗ ਕਰਦਾ ਸੀ ਨਾਲ। ਪੈਸਿਆਂ ਦੀ ਮੰਗ ਕਰਦੀ ਸੀ, ਪਹਿਲਾਂ ਮੈਥੋਂ 1 ਲੱਖ ਰੁਪਈਆ ਮੰਗਿਆ, ਹੁਣ ਮੈਥੋਂ 3 ਲੱਖ ਰੁਪਈਆ ਮੰਗ ਰਹੇ ਸੀ ਕਿ ਤੁਹਾਡੀ ਬੇਟੀ ਨੂੰ 3.5 ਲੱਖ ਮੈਂ ਕਰੇ। ਅੱਜ ਵੀ ਗਿਣ ਸਕਦੇ ਹੋ, ਤਿਆਰ ਬੈਠਾ ਅੱਜ ਇਹ ਵੀ ਮੁੰਡਾ ਪਾ ਕੇ ਲਿਆ ਵੈਸੇ। 3.5 ਲੱਖ ਰੁਪਈਆ ਮੈਂ ਤਿਆਰ ਕਰੀ ਬੈਠਾ ਸੀ ਵੀ ਇਹਨਾਂ ਨੂੰ ਦੀਵਾਲੀ ਵਗੈਰਾ ਲੰਘ ਜਾਣ ਦਿਓ, 1-2 ਤਰੀਕ ਤੱਕ ਦੇ ਕੇ ਜਾਵਾਂਗੇ, ਅਤੇ ਅੱਜ ਸਾਨੂੰ 12:30 ਫੋਨ ਗਿਆ, ਕਹਿੰਦੇ ਤੁਹਾਡੀ ਬੇਟੀ ਨੂੰ ਅਟੈਕ ਆ ਗਿਆ। ਬੇਟੀ ਨੂੰ ਅਟੈਕ ਆ ਗਿਆ, ਮੇਰਾ ਫੋਨ ਖਰਾਬ ਸੀ, ਬੇਟੇ ਨੇ ਮੈਨੂੰ ਦੱਸਿਆ ਡੈਡੀ ਐਂ ਕਰਕੇ ਵੀ ਆਪਣੀ ਰੋਮੀ ਢਿੱਲੀ ਹੈ, ਅਤੇ ਜੀਜਾ ਜੀ ਦਾ ਫੋਨ ਆਇਆ ਕਹਿੰਦਾ ਵੀ ਆਪਾਂ ਐਮਰਜੈਂਸੀ ਹੁਣੇ ਜਾਣਾ। ਅਸੀਂ ਘਰੇ ਆ ਗਏ, ਘਰੇ ਆ ਕੇ ਦੁਬਾਰਾ ਅਸੀਂ ਫੇਰ ਫੋਨ ਲਾਇਆ, ਉਹ ਕਹਿੰਦੇ ਤੁਸੀਂ ਜਲਦੀ ਆ ਜਾਓ, ਬਹੁਤ ਐਮਰਜੈਂਸੀ ਹੈ ਜੀ। ਅਤੇ ਜਦੋਂ ਮੈਂ ਸੇਠਾਂ ਦੇ ਨੌਕਰੀ ਕਰਦਾ, ਜਦੋਂ ਮੈਂ ਉੱਥੋਂ ਜਾ ਕੇ ਸੇਠ ਨੂੰ ਕਿਹਾ ਵੀ ਐਂ ਕਰਕੇ ਸੇਠ ਜੀ ਗੱਡੀ ਲੈ ਕੇ ਜਾਣੀ ਹੈ, ਅਤੇ ਮੇਰੀ ਬੇਟੀ ਬਹੁਤ ਜ਼ਿਆਦਾ ਢਿੱਲੀ ਆ, ਫੋਨ ਆਇਆ। ਜਦੋਂ ਮੈਂ ਘਰ ਪਹੁੰਚਿਆ ਤਾਂ ਮੇਰੇ ਆਉਂਦੇ ਨੂੰ ਰੋਲ ਕਲਾਉਣ ਪਿਆ ਸੀ, ਅਤੇ ਇਹਨਾਂ ਨੂੰ ਪਤਾ ਲੱਗ ਗਿਆ ਜੀ ਫੋਨ 'ਤੇ ਕਿਸੇ ਬਾਹਰੋਂ ਕਿਸੇ ਨੇ ਫੋਨ ਕੀਤਾ ਜਾਂ ਕਿਵੇਂ ਵੀ ਲਾ ਲਓ, ਦਿਓਰ ਨੇ ਫੋਨ ਕੀਤਾ ਵੀ ਕਲੇਸ਼ ਪਿਆ ਪਿਆ ਸੀਗਾ, ਹਾਂ ਤੜਕੇ ਦੀ ਲੜਾਈ ਸੀਗੀ। ਮੌਤ ਦੇ ਮਗਰ ਕੀ ਕਾਰਨ ਸਮਝ? ਮੌਤ ਦੇ ਮਗਰ ਇਹੀ ਕਾਰਨ ਹੈ ਜੀ, ਬਾਹਾਂ ਦੇ ਕੇ ਮਾਰੀ ਆ ਜੀ ਇਹਨਾਂ ਨੇ, ਗਲ ਤੇ ਨਿਸ਼ਾਨ ਦੇਖ ਲਓ ਬੇਟੀ ਦੇ ਜਾ ਕੇ, ਅਤੇ ਪੈਸਿਆਂ ਦੀ ਮੰਗ ਕਰਦੀ ਸੀ ਉਹ।
अटैक हो जो इतने आके देखा तो मतलब क्या होना हॉस्पिटल देख लिया जी आ देखे मरी आ मारी इन्होंने बलकार का कोई दोष नहीं जी वो गुरु घर गए हुए थे जिमें कि दसन दसिया उन्होंने भी अभी गुरु घर गए हुए थे बलकार कौन बलकार मेरे जीजा जी घरे सुबह का कलेश सगा इन्हें द्योर ने भी फोन किया सू भी सुबह का अच कलेश सगा घरे कलेश दो साल चलिया रहा अं चलिया रहा सस बहुत ज्यादा तंग करती है बहुत ज्यादा तंग करती सी सस सहुरा छोटा मुंडा जी ये तिना ने बहुत ज्यादा तंग किया दो साल हो गए की मंग करते मंग यही करते जी मेरी भैन फा दे के मारती मैं इन्होंने जेल दिखाई हूँ मैं ब्रॉडबैंड पेशेंट है रजिंदर कौर वाइफ ऑफ बलकार सिंह 28 साल की कुड़ी ब्रॉडबैंड आई है हैंगिंग का लगता है केस पुलिस ऑलरेडी इनफॉर्म करती है बाकी पुलिस से पेपर आएंगे तो उसके बाद आप देखते हैं जी सर पहली जांच के दौरान की कारण लगते हैं मौत के देखो जी वो नैक के उ मार्ग है रस्सी का जिम्मे भी करके है ना तो हो सकता है कि हैंगिंग का केस ही लगता है मोस्ट प्रॉब्ली बाकी जो पोस्टमार्टम होगा उसके बाद क्लैरिटी हो जाएगी सारी मेहनत मेरी रहमत खुदा दी चमत्कार हुंदे देखो अपनियां अखां सामने मियां अली खान जी मेरे कीते नूं मेरे तो इलावा कोई कट नहीं सकता मन चाहे प्यार लई माता पिता नूं मनाउणा पति पत्नी च अणबण सौधन दुश्मन तो छुटकारा विदेश च पक्का होना कीता कराया गुप्त वशीकरण कराओ मन चाहे प्रेमी प्रेमिका नूं अपने वश च करो लाटरी नंबर पाओ भावें 649 होवे जां लुट्टो मैक्स धोखेबाज अते रुस्से प्रेमी प्रेमिका नूं अपने प्यार च तड़फदा देखो अपनियां अखां सामने मैं तुहाडा प्यार टुट्टण नहीं देवांगा संपर्क करो 70236 81805